ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ PB 37 ਮੀਡੀਆ, ਪੰਜਾਬੀ ਇੰਡਸਟਰੀ ਦਾ ਅਜਿਹਾ ਚਿਹਰਾ ਜਿਹਨੂੰ ਕਿ ਹਰ ਇੱਕ ਘਰ ਦੇ ਵਿੱਚ ਪਿਆਰ ਕੀਤਾ ਜਾਂਦਾ, ਜਿਹਦੇ ਕਿ ਦੁਨੀਆ ਵਿੱਚ ਸਿਰਫ ਚਾਹੁਣ ਵਾਲਾ ਹੀ ਆ, ਜਿਸ ਨੂੰ ਨਫ਼ਰਤ ਕਰਨ ਵਾਲਾ ਕੋਈ ਵੀ ਇਨਸਾਨ ਨਹੀਂ ਆ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਅਮਰਿੰਦਰ ਗਿੱਲ ਦੀ। ਹਾਂਜੀ, ਅਮਰਿੰਦਰ ਗਿੱਲ ਦੀ ਚਾਹੇ ਐਲਬਮ ਹੋਵੇ, ਚਾਹੇ ਫਿਲਮ ਹੋਵੇ, ਚਾਹੇ ਉਹਨਾਂ ਦੀ ਸੋਸ਼ਲ ਮੀਡੀਆ ਉੱਪਰ ਕੋਈ ਪੋਸਟ ਹੋਵੇ, ਉਹਨਾਂ ਦਾ ਲੋਕਾਂ ਨੂੰ ਬਹੁਤ ਬੇਸਬਰੀ ਦੇ ਨਾਲ ਆਲਵੇਜ਼ ਇੰਤਜ਼ਾਰ ਰਹਿੰਦਾ ਹੈ। ਅਤੇ ਅਮਰਿੰਦਰ ਗਿੱਲ ਨੇ ਹੁਣ ਬਹੁਤ ਟਾਈਮ ਬਾਅਦ ਆਪਣੀ ਨਵੀਂ ਫਿਲਮ ਦੀ ਅਨਾਊਂਸਮੈਂਟ ਕਰ ਦਿੱਤੀ ਹੈ, ਅਤੇ ਅਨਾਊਂਸਮੈਂਟ ਦੇ ਨਾਲ ਨਾਲ ਫਿਲਮ ਦੀ ਰਿਲੀਜ਼ਿੰਗ ਡੇਟ ਵੀ ਦੱਸ ਦਿੱਤੀ ਆ। ਅਤੇ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਉਹ ਰਿਲੀਜ਼ਿੰਗ ਡੇਟ ਬਹੁਤ ਜ਼ਿਆਦਾ ਦੂਰ ਨਹੀਂ ਆ, ਉਹ ਹੈਗੀ ਹੈ ਜੀ ਆਉਣ ਵਾਲਾ ਮਹੀਨਾ ਅਗਸਤ, ਯਾਨੀ ਕਿ 2 ਅਗਸਤ 2024 ਨੂੰ ਅਮਰਿੰਦਰ ਗਿੱਲ ਦੀ ਆ ਰਹੀ ਆ ਨੈਕਸਟ ਫਿਲਮ, ਜਿਹਦਾ ਨਾਂ ਆ ਜੀ ਦਾਰੂ ਨਾ ਪੀਂਦਾ ਹੋਵੇ। ਹਾਂਜੀ, ਟਾਈਟਲ ਤੋਂ ਤੁਹਾਨੂੰ ਯਾਦ ਆ ਗਾਉਣਾ, ਅਮਰਿੰਦਰ ਗਿੱਲ ਦਾ ਜਿਹੜਾ ਗਾਣਾ ਆਇਆ ਸੀ ਨਾ, ਵੀ ਇਹੋ ਜਿਹਾ ਟੋਲਦੇ ਪ੍ਰਾਹੁਣਾ ਮਾਏ ਮੇਰੀ, ਜੇ ਤੂੰ ਮੈਨੂੰ ਚਾਹੁੰਦੀ ਹੈ ਵਿਆਹੁਣਾ ਮਾਏ ਮੇਰੀ, ਦਾਰੂ ਨਾ ਪੀਂਦਾ ਹੋਵੇ, ਸੂਟਾਂ ਨਾ ਲਾਉਂਦਾ ਹੋਵੇ। ਅਤੇ ਉਹ ਟਾਈਟਲ 'ਤੇ ਫਿਲਮ ਬਣਾ ਕੇ ਬਰੁਕਸਵੁੱਡ ਫਿਲਮਸ ਲੈ ਕੇ ਆ ਰਹੇ ਆ ਅਮਰਿੰਦਰ ਗਿੱਲ ਦੀ ਫਿਲਮ ਦਾਰੂ ਨਾ ਪੀਂਦਾ ਹੋਵੇ। ਅਤੇ ਜੇ ਆਪਾਂ ਗੱਲ ਕਰੀਏ ਇਸ ਫਿਲਮ ਦੇ ਵਿੱਚ ਅਮਰਿੰਦਰ ਗਿੱਲ ਦੇ ਨਾਲ ਨਾਲ ਉਹਨਾਂ ਦੇ ਨਾਲ ਜਫਰੀ ਖਾਨ, ਸੁਹਾਇਲਾ ਕੌਰ ਅਤੇ ਪੁਖਰਾਜ ਸੰਧੂ ਨਜ਼ਰ ਆਉਣਗੇ। ਅਤੇ ਇਹਦਾ ਨਾਲ ਸਪੈਸ਼ਲ ਲਿਖਿਆ ਉਹਨਾਂ ਨੇ ਕਿ ਸ਼ਰਾਬ ਪੀਣਾ ਸਿਹਤ ਅਤੇ ਰਿਸ਼ਤਿਆਂ ਲਈ ਹਾਨੀਕਾਰਕ ਹੈ। ਵੈਸੇ ਤਾਂ ਸਾਨੂੰ ਆਈਡੀਆ ਲੱਗ ਰਿਹਾ ਟਾਈਟਲ ਤੋਂ ਕਿ ਇੱਕ ਕੌਮੇਡੀ ਫਿਲਮ ਆ, ਬਟ ਅਮਰਿੰਦਰ ਗਿੱਲ ਆਲਵੇਜ਼ ਇੱਕ ਨਵਾਂ ਐਲੀਮੈਂਟ ਆਪਣੀ ਫਿਲਮਾਂ ਵਿੱਚ ਲੈ ਕੇ ਆਉਂਦੇ ਹੁੰਦੇ ਆ। ਅਤੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਜੀ ਰਾਜੀਵ ਡਿੰਗਰਾ ਨੇ, ਅਤੇ ਲਿਖਿਆ ਹਰਪ੍ਰੀਤ ਸਿੰਘ ਜਵੰਦਾ ਅਤੇ ਨਥਨ ਗੈਂਡਰਨ ਨੇ, ਅਤੇ ਇਸ ਫਿਲਮ ਦੇ ਕੋ ਪ੍ਰੋਡਿਊਸਰ ਨੇ ਸੁਨੀਲ ਸ਼ਰਮਾ ਅਤੇ ਦਰਸ਼ਨ ਸ਼ਰਮਾ। ਅਤੇ ਖਿੱਚ ਲਓ ਤਿਆਰੀਆਂ, ਇੱਕ ਮਹੀਨਾ ਰਹਿ ਗਿਆ, 2 ਅਗਸਤ 2024 ਨੂੰ ਅਮਰਿੰਦਰ ਗਿੱਲ ਹੁਣੇ ਆ ਰਿਹਾ ਵਾਪਸ ਫਿਲਮ ਲੈ ਕੇ ਦਾਰੂ ਨਾ ਪੀਂਦਾ ਹੋਵੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਅਤੇ ਤੁਸੀਂ ਵੀ ਕਮੈਂਟਸ ਕਰਕੇ ਸਾਨੂੰ ਜ਼ਰੂਰ ਦੱਸੋ ਕਿ ਤੁਹਾਨੂੰ ਕਿਹੋ ਜਿਹਾ ਲੱਗਾ ਅਮਰਿੰਦਰ ਗਿੱਲ ਦਾ ਇਹ ਤੋਹਫ਼ਾ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।